ਵੈਲ ਗਾਈਜ਼, ਅੱਜ ਚੱਲੇ ਆਪਾਂ ਥੋੜ੍ਹੀ ਜਿਹੀ, ਮੈਂ ਕਿਹਾ ਸ਼ੂਟ ਕਰ ਆਈਏ। ਕਾਫੀ ਦਿਨ ਹੋ ਗਏ ਆ ਵਿਹਲੇ ਫਿਰ ਰਹੇ ਹਾਂ, ਅਤੇ ਚੱਲੇ ਆਪਾਂ ਸ਼ੂਟ ਕਰਨ, ਹਰੀ ਕੇ ਸਾਈਡ ਜਾਵਾਂਗੇ ਨਾਲ ਆਪਣੇ ਥੀਏਟਰ ਆਰਟਿਸਟ ਮਨਦੀਪ ਸਿੰਘ ਰਾਜਾ ਕਿ ਮਨਰਾਜ ਹੰਸ ਆਪਾਂ ਸਟੈਬਲਿਸ਼ ਕਰ ਦਿੱਤਾ ਹੈ ਐਜ਼ ਏ ਥੀਏਟਰ ਆਰਟਿਸਟ। ਅਤੇ ਹੁਣ ਆਪਾਂ ਚੱਲਾਂਗੇ, ਕੱਢ ਲਾ ਭਰਾ ਬਾਈਕ, ਚਲੋ ਕਿ ਇੱਥੇ ਰਹਿੰਦਾ ਰਹਿੰਦਾ ਐਨ ਸਾਰੇ ਜਵਾਕ ਕਰੋਨਾ ਵਾਇਰਸ ਚੱਲ ਰਿਹਾ ਹੈ ਉਹਨੂੰ ਵੇਖਦੇ ਹੋਏ ਆਪਾਂ ਨੂੰ ਜੇ ਬਹੁਤਾ ਨਹੀਂ ਮਾਸਕ ਨਹੀਂ ਅਫੋਰਡ ਕਰ ਸਕਦੇ ਤਾਂ ਰੁਮਾਲ ਆਪਣਾ ਜ਼ਰੂਰ ਬੰਨੋ ਫੇਸ 'ਤੇ, ਹੈ ਨਾ। ਆ ਜਾਓ ਸਰ, ਲੈ ਆਓ ਅੱਗੇ। ਸੈਨੇਟਾਈਜ਼ਰ ਜਿਹੜਾ ਹੈ ਆਪਾਂ ਉਹ ਹਮੇਸ਼ਾ ਹੀ ਨਾਲ ਰੱਖੀਦਾ ਹੈ, ਕਿਉਂਕਿ ਬਾਹਰ ਕਿਵੇਂ ਦੇ ਆਪਣੇ ਸੱਜਣ ਵੇਲੀ ਮਿਲਦੇ ਆ ਇਹ ਪਤਾ ਨਹੀਂ ਹੁੰਦਾ, ਕਿੱਥੋਂ ਹੱਥ ਲਾ ਕੇ ਆਏ ਆ ਜਾਂ ਕਿਵੇਂ, ਸੋ ਇਸ ਕਰਕੇ ਸੈਨੇਟਾਈਜ਼ਰ ਕੋਲ ਰੱਖਣਾ ਪੈਂਦਾ ਆਪਾਂ ਨੂੰ। ਇਹ ਜਿਹੜਾ ਪੁਲ ਤੁਸੀਂ ਵੇਖ ਰਹੇ ਜੇ ਪੰਜਾਬ 1984 ਮੂਵੀ ਜਿਹੜੀ ਆ ਇੱਥੇ ਸ਼ੂਟ ਹੋਈ ਆ, ਅਤੇ ਅੱਗੇ ਚੱਲ ਕੇ ਆਹ ਜਿਹੜਾ ਬੋਰਡ ਦਾ ਦਰਖਤ ਆ ਇੱਥੇ ਹੀ ਉਹ ਗਾਣਾ ਸ਼ੂਟ ਹੋਇਆ ਹੈ ਕਿ ਮੇਰੀ ਪੱਗ ਨਾਲ ਦੀਆਂ ਬਿੱਲੋ ਚੁੰਨੀਆਂ ਤੋਂ ਜਾਣ ਜਾਣ ਕੇ ਰੰਗਾਉਣ ਲੱਗ ਪਈ। ਬਹੁਤ ਪਿਆਰੀ ਮੂਵੀ ਹੈ, ਬਹੁਤ ਸੋਹਣਾ ਗਾਣਾ ਹੈ। ਸੋ ਇਹ ਆ ਦੋਸਤੋ ਭਿੱਖੀ ਪਿੰਡ ਅਤੇ ਖਾਲੜਾ ਰੋਡ, ਅਸੀਂ ਜਾ ਰਹੇ ਹਾਂ ਹੁਣ ਇਸ ਟਾਈਮ ਭਿੱਖੀ ਪਿੰਡ। ਭਿੱਖੀ ਪਿੰਡ ਤੋਂ ਅੱਗੇ ਆਪਾਂ ਚੱਲਾਂਗੇ ਹਰੀ ਕੇ ਪੱਤਣ ਵਾਲੀ ਸਾਈਡ ਨੂੰ, ਚਲੋ ਚੱਲਦੇ ਹਾਂ। ਭਿੱਖੀ ਪਿੰਡ ਵਾਇਆ ਹੁੰਦੇ ਹੋਏ ਆਪਾਂ ਉੱਥੋਂ ਪਹਿਲਾਂ ਪੱਟੀ ਚੱਲਾਂਗੇ, ਕਿਉਂਕਿ ਪੱਟੀ ਤੋਂ ਮੇਰੇ ਵੱਡੇ ਭਾਅ ਜੀ ਬੜੇ ਸਤਿਕਾਰਯੋਗ ਸਤਨਾਮ ਨਾਰ ਜੀ, ਬੜੇ ਸੋਹਣੇ ਰਾਈਟਰ ਸਿੰਗਰ ਐਕਟਰ, ਉਹਨਾਂ ਨੂੰ ਉੱਥੋਂ ਲੈ ਕੇ ਆਪਾਂ ਅੱਗੇ ਚੱਲਾਂਗੇ। ਆਪਾਂ ਪਹੁੰਚ ਗਏ ਹਾਂ ਹੁਣ ਨਾਰ ਭਾਅ ਜੀ ਕੋਲ, ਅਤੇ ਸਾਡੇ ਡਾਕਟਰ ਸਾਹਿਬ ਡਾਕਟਰ ਮੁਖਤਾਰ ਸਿੰਘ ਜੀ। ਅਤੇ ਭਾਅ ਜੀ ਕਿਹੜਾ ਪਿੰਡ ਹੈ ਇੱਥੇ ਜਿੱਥੇ ਹੁਣ ਆਪਾਂ ਆਏ ਹਾਂ? ਇਹ ਹੈ ਜੀ ਤਹਿਸੀਲ ਪੱਟੀ ਦੇ ਨਾਲ ਤਕਰੀਬਨ 4 ਕਿਲੋਮੀਟਰ ਦੇ ਪਿੰਡ ਨਦੌਰ। ਓਕੇ, ਹਾਂਜੀ ਹਾਂਜੀ। ਜਿਹੜਾ ਹੈਗਾ ਇਹ ਆਪਾਂ ਹਰੀਕੇ ਵਾਲੀ ਸਾਈਡ ਚੱਲੇ ਹਾਂ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕਰੋਨਾ ਕਰਕੇ ਮਾਸਕ ਲਾਉਣਾ ਪੈਂਦਾ, ਜੇ ਮਾਸਕ ਨਹੀਂ ਅਫੋਰਡ ਕਰ ਸਕਦੇ ਤਾਂ ਫਿਰ ਇਹ ਤਾਂ ਹੈ ਹੀ ਆ। ਲਾ ਲਓ ਇੱਧਰ ਸਾਰੇ ਸੇਫਟੀ ਵਗੈਰਾ ਰੱਖ ਕੇ ਚੱਲ ਰਹੇ ਹਾਂ ਆਪਾਂ, ਐਵੇਂ ਫਿਰ 500 ਰੁਪਇਆ ਭਰ ਦੇ ਕਰਾਂਗੇ, ਹੈ ਨਾ। ਚੱਲੀ ਆ ਜਾਓ ਚਲੋ ਨਾਲ ਹੀ ਆਪਾਂ। ਹਾਂ ਸਰਪੰਚ ਸਾਹਿਬ, ਅੱਛਾ ਸਰਪੰਚ ਸਾਹਿਬ ਨੂੰ ਮਿਲਣਾ ਹੁਣ ਆਪਾਂ, ਚਲੋ ਤੁਹਾਡੇ ਘਰ। ਆਪਾਂ ਡਾਕਟਰ ਮੁਖਤਾਰ ਸਿੰਘ ਜੀ ਜੋ ਕਿ ਹੱਡੀਆਂ ਦੇ ਡਾਕਟਰ ਹੈ ਨਾ ਉੱਥੇ, ਆਰਥੋ ਡਾਕਟਰ ਨੇ ਉੱਥੇ ਹੋਸਪਿਟਲ ਗੁਰੂ ਨਾਨਕ ਹੋਸਪਿਟਲ ਅੰਮ੍ਰਿਤਸਰ, ਉਹਨਾਂ ਦੇ ਵੱਡੇ ਬ੍ਰਦਰ ਜਿਹੜੇ ਨੇ ਉਹਨਾਂ ਨੂੰ ਮਿਲਣ ਚੱਲੇ ਆਪਾਂ ਹੁਣ। ਫਾਦਰ ਸਾਹਿਬ? ਅੱਛਾ ਫਾਦਰ ਸਾਹਿਬ ਨੇ, ਓਕੇ ਡਾਕਟਰ ਸਾਹਿਬ ਦੇ ਫਾਦਰ ਸਾਹਿਬ ਤਾਂ ਮਿਲੇ ਨਹੀਂ, ਫਿਰ ਉੱਥੋਂ ਅੱਗੇ ਆਪਾਂ ਹੁਣ ਸਿੱਧੇ ਹਰੀਕੇ ਅਲੀਪੁਰ ਸਾਈਡ ਨੂੰ ਨਿਕਲ ਚੱਲੇ ਹਾਂ। ਅਲੀਪੁਰ ਪਿੰਡ ਦੇ ਵਿੱਚ ਪਹੁੰਚ ਗਏ ਆਪਾਂ, ਇੱਥੇ ਵੀ ਬੰਦੇ ਆਉਂਦੇ ਬਾਬਾ ਜੀ ਬਾਬਾ ਜੀ ਕੱਢਣ।
करो करो ठंडी हवा दो छूट जेड़ा हुण तुसीं सोमवार कल जेड़ा हैगा हॉस्पिटल जाना है ना हॉस्पिटल जाना है ਤੁਹਾਨੂੰ ਕਿਦਾਂ ਦੀ ਛੁੱਟੀ ਮਿਲ ਸਕਦੀ ਹੈ ਉਹ ਤਾਂ ਚੀਜ਼ ਹੈ ਨਹੀਂ ਗੀ ਵੀ ਇੱਕਦਮ ਹੁਣ ਵੇਖੋ ਅੱਜ ਆਏ ਹਾਂ ਕੱਲ੍ਹ ਨੂੰ ਫਿਰ ਤੁਸੀਂ ਨਾ ਇੱਧਰ ਨੂੰ ਹਨਾ ਨਹੀਂ ਨਹੀਂ ਉੱਥੇ ਉਹ ਖਾਲਸਾ ਕਾਲਜ ਫਿਰ ਉਹ ਸਾਰਾ ਖੰਡਾ ਖਾਲਸਾ ਕਾਲਜ ਵੀ ਛੂਟ ਹੈਗਾ ਨਾ ਉੱਥੇ ਜਾ ਕੇ ਅੰਮ੍ਰਿਤਸਰ ਕਾਲਜ ਦੇ ਸੀਨ ਆ ਉੱਥੇ ਗੈਸ ਵਾਟ ਕਿੱਥੇ ਪਹੁੰਚ ਗਏ ਆਪਾਂ ਹਰੇ ਕੇ ਪੱਤਨ ਦਰਿਆ ਇਹ ਕਿਹੜੀ ਨਦੀ ਹੈ ਡਾਕਟਰ ਸਾਹਿਬ ਇਹ ਦਰਿਆ ਪੈਂਦਾ ਠੀਕ ਆ ਦੱਸਾਂ ਮੈਂ ਹਾਂਜੀ ਪਹੁੰਚ ਗਏ ਆਪਾਂ ਹੁਣ ਕਿੱਥੇ ਪਹੁੰਚ ਗਏ ਆ ਬਿਲਕੁਲ ਜੀ ਇਹ ਆ ਜੀ ਦਰਿਆ ਰਾਵੀ ਦਰਿਆ ਜਿਹੜਾ ਹਰੀ ਕੇ ਪੱਤਨ ਤੋਂ ਪਾਕਿਸਤਾਨ ਨੂੰ ਜਾਂਦਾ ਠੀਕ ਆ ਇਹ ਕਸੂਰ ਚਲੇ ਜਾਂਦਾ ਦਰਿਆ ਪਾਕਿਸਤਾਨ ਦੇ ਵਿੱਚ ਪਾਰ ਕਰਕੇ ਖੇਮ ਕਰਨ ਤੋਂ ਇਹ ਕਸੂਰ ਕਿੱਦਾਂ ਕਸੂਰ ਕਸੂਰ ਅੱਛਾ ਕਸੂਰ ਜਾਂਦਾ ਠੀਕ ਆ ਇਹ ਕਸੂਰ ਸ਼ਹਿਰ ਆ ਪਾਕਿਸਤਾਨ ਦਾ ਠੀਕ ਆ ਉੱਥੇ ਜਾਂਦਾ ਦਰਿਆ ਉਹ ਆ ਇਸ ਵਕਤ ਇਹ ਸੰਦਲਵਾਰ ਦਾ ਇਲਾਕਾ ਜਿਹੜਾ ਕਿ ਦਰਿਆ ਦਾ ਹਰੀਕੇ ਸੰਦਲਵਾਰ ਦਾ ਇਲਾਕਾ ਜਿਹੜਾ ਕਿਹਾ ਜਾਂਦਾ ਸੀ ਨਾ ਕਿ ਸੰਦਲਵਾਰ ਦਾ ਇਲਾਕਾ ਇਹ ਉਹ ਵਾਲਾ ਹੈ ਅਤੇ ਰਾਵੀ ਨਦੀ ਹੈ ਨਾ ਉਹ ਕਿਸ਼ਤੀ ਲੱਗੀ ਆ ਪਾਣੀ ਤਕਰੀਬਨ ਘੱਟ ਹੀ ਆਪਾਂ ਚੱਲਦੇ ਹਾਂ ਉੱਥੇ ਵੇਖਦੇ ਹਾਂ ਅੱਗੇ ਚੱਲ ਕੇ ਜਾਓ ਬੂਝੇ ਜਿਹਨੂੰ ਕਹਿੰਦੇ ਹੁਣ ਅਸੀਂ ਚੱਲੇ ਹਾਂ ਰੇੜਦੇ ਜਾਂਦੇ ਇੱਥੋਂ ਇਹ ਉਹ ਚੱਲ ਗਏ ਬਈ ਚਲੋ ਆ ਜਾਓ ਬਾਈ ਚਲੋ ਹੁਣ ਆਪਾਂ ਵੀ ਛਾਲ ਮਾਰੀਏ ਆਹ ਦੇਖੋ ਸਾਡੇ ਪੈਰਾਂ ਦੇ ਨਿਸ਼ਾਨ ਫੋਲੋ ਕਰੋ ਸਮਝੋ ਅਸੀਂ ਨਾ ਦੋਸਤੋ ਇੱਦਾਂ ਦੀਆਂ ਵਧੀਆ ਵਧੀਆ ਘੈਂਟ ਫਿਲਮਾਂ ਅਤੇ ਇਹੋ ਜਿਹੇ ਨਜ਼ਾਰੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਇਹ ਰਹਾ ਦਰਿਆ ਮੰਚ ਰੰਗ ਮੰਚ ਅੰਮ੍ਰਿਤਸਰ ਇੰਡੀਆ ਕੇਵਲ ਧਾਲੀਵਾਲ ਜੋ ਕਿ ਬਹੁਤ ਹੀ ਅੱਛੇ ਕਲਾਕਾਰ ਨੇ ਇਹ ਉਹਨਾਂ ਦਾ ਹੈਗਾ ਲੋਗੋ ਉਹ ਦੋਸਤੋ ਇਹ ਹੈਗਾ ਆਪਾਂ ਬਿਲਕੁਲ ਦਰਿਆ ਦੇ ਲਾਗੇ ਆ ਗਏ ਹਾਂ ਅਤੇ ਜਿੰਨੇ ਕਦੀ ਕਿਸ਼ਤੀ ਨਹੀਂ ਦੇਖੀ ਤਾਂ ਆਹ ਦੇਖ ਲਓ ਜੀ ਅਤੇ ਉਹ ਜੇ ਕਿਨੇ ਝੂੜਾ ਵੀ ਲੈਣਾ ਤਾਂ ਜ਼ਰੂਰ ਲਿਓ ਬਿਲਕੁਲ ਬਿਲਕੁਲ ਲੋਕੇਸ਼ਨ
ਅੰਮ੍ਰਿਤਸਰ ਤੋਂ ਖਾਲਸਾ ਕਾਲਜ ਇਹ ਕਰ ਰਹੇ ਨੇ ਡਿਸਕਸ ਆ ਜਿਹੜੀ ਆ ਦੀ ਬੇੜੀ ਆ ਬਸ ਇਹੋ ਚੱਲ ਰਿਹਾ ਬੇੜੀ ਤੇ ਬਹਿ ਗਏ ਆ ਮੇਰੀ ਆ ਤੇ ਮੈਂ ਕਹਿੰਦਾ ਮੇਰੀ ਆ ਆ ਵੇਖ ਕੀ ਕਰਨੇ ਆਹੋ ਆਹੋ ਆ ਵੇਖੋ ਸੁਮਨ ਆ ਕੱਲਾ ਬੂਟਾ ਐ ਜਿੱਦਾਂ ਆਉਂਦਾ ਆ ਵਾਲਾ ਆਹੋ ਲੈ ਗਿਆ ਮੈਂ ਮੇਕਿੰਗ ਲੈ ਹੁੰਡਾ ਪਾਣੀ ਲੈਣੀ ਵਾ ਲੈ ਤੇ ਤੈਨੂੰ ਫੋਨ ਨਹੀਂ ਕੀਤਾ ਉਹਨੇ ਮੈਂ ਤੇ ਆਪਾਂ ਇਹਨਾਂ ਸ਼ੂਟ ਕਰਨਾ ਵੀਰੇ ਇਹ ਦੱਸੋ ਕਿਹੜਾ ਆਪਣਾ ਇਹਦਾ ਫੰਡ ਕਰਾਂਗੇ ਕੀ ਨਾ ਵੀਰ ਤੇਰਾ ਲੋਨ ਆਪਾਂ ਲਾਵਾਂਗੇ ਵਧੀਆ ਇਹਦਾ ਫੰਡ ਕਰਾਂਗੇ ਇਹ ਸਾਡਾ ਛੋਟਾ ਹੈਲੀਕਾਪਟਰ ਹੈਲੀਕੈਮ ਹਾਂਜੀ ਹੁਣ ਸਾਡੇ ਨਾਰ ਭਾਅ ਜੀ ਆਪਾਂ ਦਰਿਆ ਦੇ ਵਾਧੂ ਘੁੰਮ ਲਿਆ ਹੈ ਹੁਣ ਨਾਰ ਜੀ ਗਾਣਾ ਸੁਣਾਉਣਗੇ ਮੈਂ ਕਰ ਕਹਿੰਦਾ ਨਾਰ ਦੇ ਉੱਤੇ ਘੁੰਮਣਾ ਨਾਰ ਦੇ ਉੱਤੇ ਨਹੀਂ ਘੁੰਮਣਾ ਸੋ ਸਾਡਾ ਇੱਕ ਨਿਊ ਸੌਂਗ ਆ ਰਿਹਾ ਜਿਉਣਾ ਮੌੜ ਠੀਕ ਹੈ ਜਿਹਦੇ ਕਿ ਅਸੀਂ ਜਲਦ ਸ਼ੂਟਿੰਗ ਸ਼ੁਰੂ ਕਰਾਂਗੇ ਅਤੇ ਉਹਦੀਆਂ ਚਾਂਦਰੇ ਨੇ ਸਥਾਈ ਯੰਤਰਾਂ ਸੁਣਾਵਾਂਗੇ ਲੈਂਡਸਕੇਪ ਕਰੀ ਕਰਨ ਗੌਰ ਫਰਮਾਉਣਾ ਜੀ ਉਹ ਸਾਡੇ ਪੱਲੇ ਸਿਰੇਦਾਰੀ ਨੀ ਰੱਖੀ ਯਾਰਾਂ ਨਾਲ ਯਾਰੀ ਸਾਡੇ ਪੱਲੇ ਸਰਦਾਰੀ ਰੱਖੀ ਯਾਰਾਂ ਨਾਲ ਯਾਰੀ ਗਨ ਰੌਂਦਾ ਨਾਲ ਨਿੱਤ ਫੁੱਲ ਕਰਕੇ ਤੇ ਮੋਢੇ ਤੇ ਟਕਾਈ ਹੁੰਦੀ ਆ ਜਿਉਣੇ ਮੌੜ ਵਾਂਗੂ ਮਿੱਤਰਾਂ ਦੀ ਬੱਲੀਏ ਨੀ ਪਿੰਡ 'ਚ ਚੜ੍ਹਾਈ ਹੁੰਦੀ ਆ ਹਾਏ ਜਿਉਣੇ ਮੌੜ ਵਾਂਗੂ ਮਿੱਤਰਾਂ ਦੀ ਬੱਲੀਏ ਨੀ ਪਿੰਡ 'ਚ ਚੜ੍ਹਾਈ ਹੁੰਦੀ ਆ ਭਾਵੇਂ ਥਾਣੇ ਦੇ ਕਚਹਿਰੀਆਂ 'ਚ ਚਰਚੇ ਹੋਣ ਦਿੱਤੇ ਨਾ ਕਦੇ ਵੀ ਅਸਾਂ ਪਰਚੇ ਭਾਵੇਂ ਥਾਣੇ ਦੇ ਕਚਹਿਰੀਆਂ 'ਚ ਚਰਚੇ ਹੋਣ ਦਿੱਤੇ ਨਾ ਕਦੇ ਵੀ ਅਸਾਂ ਪਰਚੇ ਸਾਨੂੰ ਪੁਲਿਸ ਵੀ ਚੰਗੀ ਤਰ੍ਹਾਂ ਜਾਣਦੀ ਤੇ ਗੱਲ ਦੀ ਸੱਚਾਈ ਹੁੰਦੀ ਆ ਜਿਉਣੇ ਮੌੜ ਵਾਂਗੂ ਮਿੱਤਰਾਂ ਦੀ ਬੱਲੀਏ ਨੀ ਪਿੰਡ 'ਚ ਚੜ੍ਹਾਈ ਹੁੰਦੀ ਆ ਹਾਏ ਜਿਉਣੇ ਮੌੜ ਵਾਂਗੂ ਮਿੱਤਰਾਂ ਦੀ ਬੱਲੀਏ ਨੀ ਪਿੰਡ 'ਚ ਚੜ੍ਹਾਈ ਹੁੰਦੀ ਆ ਅਸੀਂ ਭੁੱਖਿਆਂ ਰਕਾਨੇ ਬਸ ਪਿਆਰ ਦੇ ਤਾਈਓ ਚਰਚੇ ਪਿਰਿੰਗੜੀ ਦੇ ਨਾਰ ਦੇ ਅਸੀਂ ਭੁੱਖਿਆਂ ਰਕਾਨੇ ਬਸ ਪਿਆਰ ਦੇ ਤਾਈਓ ਚਰਚੇ ਪਿਰਿੰਗੜੀ ਦੇ ਨਾਰ ਦੇ ਥਾਣੇਦਾਰ ਤਰਲੋਕ ਸਿੰਘ ਜੁਗਤੀ ਸਕੀਮ ਕੋਈ ਲਾਈ ਹੁੰਦੀ ਆ ਜਿਉਣੇ ਮੌੜ ਵਾਂਗੂ ਮਿੱਤਰਾਂ ਦੀ ਬੱਲੀਏ ਨੀ ਪਿੰਡ 'ਚ ਚੜ੍ਹਾਈ ਹੁੰਦੀ ਆ ਹਾਏ ਜਿਉਣੇ ਮੌੜ ਵਾਂਗੂ ਮਿੱਤਰਾਂ ਦੀ ਬੱਲੀਏ ਨੀ ਪਿੰਡ 'ਚ ਚੜ੍ਹਾਈ ਹੁੰਦੀ ਆ ਸੋ ਇਹ ਸੀ ਸਤਨਾਮ ਨਾਰ ਜੀ ਦਾ ਗਾਣਾ ਤੇ ਗਾਣਾ ਆਪਾਂ ਨੂੰ ਕਿਵੇਂ ਦਾ ਲੱਗਾ ਇਹ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਤੇ ਸਾਡਾ ਜਿਹੜਾ ਅੱਜ ਦਾ ਵਲੌਗ ਆ ਕਿ ਅਸੀਂ ਕਿੱਥੇ ਘੁੰਮੇ ਫਿਰੇ ਕਿਵੇਂ ਆਪਣੀ ਉਹ ਵੀਡੀਓ ਦੀ ਲੋਕੇਸ਼ਨਸ ਚੂਜ਼ ਕੀਤੀਆਂ ਜਾਂ ਫਿਰ ਆਪਣਾ ਜਿਹੜਾ ਹੈਗਾ ਸ਼ੂਟ ਕਰਿਆ ਥੋੜ੍ਹਾ ਜਿਹਾ ਉਹ ਤੁਹਾਨੂੰ ਜਲਦੀ ਜਿਹੜਾ ਹੈਗਾ ਇਹ ਇਸੇ ਚੈਨਲ 'ਤੇ ਇਸੇ ਹੀ ਯੂਟਿਊਬ ਚੈਨਲ 'ਤੇ ਤੁਹਾਨੂੰ ਵੇਖਣ ਨੂੰ ਮਿਲੂਗਾ ਬਹੁਤ ਜਲਦੀ ਸੋ ਸਤਿ ਸ਼੍ਰੀ ਅਕਾਲ ਬਾਏ ਬਾਏ ਜ਼ਰੂਰ ਕਰ ਦੇਣਾ ਚੈਨਲ ਕੀ ਕਰਨਾ ਹੈ ਲਾਈਕ ਐਂਡ ਸ਼ੇਅਰ ਐਂਡ ਸਬਸਕ੍ਰਾਈਬ ਬਾਏ